ਤੇ ਜ਼ਿਕਰ ਨਿਊਜ਼ 18 ਦੀ ਮੁਹਿੰਮ ਦਾ। ਮੌਨਸੂਨ ਦਾ ਮੌਸਮ ਹੈ ਤੇ ਜਾਣਕਾਰਾਂ ਮੁਤਾਬਕ ਬੂਟੇ ਲਾਉਣ ਲਈ ਬਰਸਾਤ ਦਾ ਮੌਸਮ ਸਭ ਤੋਂ ਬਿਹਤਰ ਹੈ। ਇਸ ਕਰਕੇ ਨਿਊਜ਼ 18 ਨੇ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰ ਇੱਕ ਵਿਅਕਤੀ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਾਵੇ, ਕਿਉਂਕਿ ਹਰ ਕਿਸੇ ਦੇ ਇੱਕ ਰੁੱਖ ਲਾਉਣ ਨਾਲ ਫਰਕ ਪਏਗਾ। ਤੁਸੀਂ ਵੀ ਸਾਡੀ ਇਸ ਮੁਹਿੰਮ ਦੇ ਨਾਲ ਜੁੜੋ, ਰੁੱਖ ਲਾਉਂਦੇ ਹੋਏ ਦੀ ਵੀਡੀਓ ਬਣਾਓ, ਸਕਰੀਨ 'ਤੇ ਆ ਰਹੇ ਵਟਸਐਪ ਨੰਬਰ 'ਤੇ ਵੀਡੀਓ ਭੇਜੋ ਔਰ ਆਪਣੇ ਫੇਵਰੇਟ ਸ਼ੋਅ ਦੀ ਲਾਈਨ ਬੋਲਣੀ ਜ਼ਰੂਰੀ ਹੋਏਗੀ ਕਿ ਹਰ ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ। ਜਿੰਦੇ ਜੀ ਦੋ ਬੂਟੇ ਲਾ ਦੀਏ ਯਾਰਾ, ਜਿੰਦੇ ਜੀ ਦੋ ਬੂਟੇ ਲਾ ਦੀਏ ਯਾਰਾ, ਵੱਧ ਤੋਂ ਵੱਧ ਰੁੱਖ ਲਗਾਓ। ਰੁੱਖ ਲਗਾਉਣ ਤੇ ਫਰਕ ਤਾਂ ਪੈਂਦਾ ਹੈ। ਰੁੱਖ ਲਗਾਓ ਤਾਂ ਬਚਾਓ, ਫਰਕ ਤਾਂ ਪੈਂਦਾ ਹੈ। ਅਸੀਂ ਧੰਨਵਾਦੀ ਇੱਕ ਵਾਰੀ ਫਿਰ ਨਿਊਜ਼ 18 ਦੇ, ਜਿਨ੍ਹਾਂ ਨੇ ਇਸ ਮੁਹਿੰਮ ਨੂੰ ਪੰਜਾਬ ਭਰ ਦੇ ਵਿੱਚ ਹੁੰਗਾਰਾ ਦਿੱਤਾ। ਬਹੁਤ ਬਹੁਤ ਧੰਨਵਾਦ। ਫਰਕ ਤਾਂ ਪੈਂਦਾ ਇੱਕ ਬੂਟਾ ਲਾਉਣ ਨਾਲ, ਅਸੀਂ ਤਾਂ 60 ਬੂਟੇ ਅਜੇ ਲਾਉਂਦੇ ਹਾਂ ਗੁਰਦਾਸਪੁਰ ਭਰ ਵਿੱਚ। ਰੁੱਖ ਲਗਾਉਣ ਨਾਲ ਰੁੱਖ ਲਗਾਓ ਲਗਾਓ ਵੀ ਤੇ ਬਚਾਓ ਵੀ। ਬੇਟਾ ਜੀ ਰੁੱਖ ਲਗਾਓ, ਰੁੱਖ ਲਗਾਓ, ਵੈਰੀ ਗੁੱਡ, ਰੁੱਖ ਲਗਾਓ, ਰੁੱਖ ਲਗਾਓ। ਹਰ ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ ਔਰ ਇਹ ਸਾਡੀ ਮੁਹਿੰਮ ਹੈ ਉਤਸ਼ਾਹਿਤ ਕਰਨ ਲਈ, ਕਿਉਂਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਲੈ ਕੇ ਉਤਸ਼ਾਹਿਤ ਹੁੰਦੇ ਹੋ ਤਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਸ ਚੀਜ਼ ਨੂੰ ਕਰਦੇ ਹੋ। ਕਈ ਵਾਰੀ ਆਪਣੇ ਆਪ ਨੂੰ ਦੇਖਣ ਦਾ ਸ਼ੌਂਕ ਜਾਂ ਆਪਣੇ ਆਪ ਨੂੰ ਦੇਖਣ ਦਾ ਉਤਸ਼ਾਹ ਤੁਹਾਨੂੰ ਉਸ ਕੰਮ ਵੱਲ ਜ਼ਿਆਦਾ ਪ੍ਰੇਰਿਤ ਕਰਦਾ ਔਰ ਇਸੇ ਕਰਕੇ ਨਿਊਜ਼ 18 ਨੇ ਇਹ ਕੋਸ਼ਿਸ਼ ਸ਼ੁਰੂ ਕੀਤੀ ਹੈ ਕਿ ਵੱਧ ਤੋਂ ਵੱਧ ਜਨਤਾ ਨੂੰ, ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ ਕਿ ਉਹ ਰੁੱਖ ਲਗਾਉਣ ਦੀ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦੇਣ।